हाँ जी, सत श्री अकाल जी सारिआं नूं। की हाल चाल ने सब दे? अज हॉलैंड कंपनी वाला एजेंसी चों उपरों आना, जाने के बंदिया ने कंबाइन दी, ओह कंबाइना दा अपने दोनों दा वो एक बार आते होंगे चैक कर देंगे भी जिहड़ी कोई सैटिंग आ जां कुछ भी आ, सारा कुछ देख के उन्हें नोट करना हुंदा जिहड़ी चीज़ घसी आ जां सब कुछ। अज उन्होंने आना दोनों स्टाफा बुलाया कि अज आ जाओ कि आके आपका दिखा लो, है ना, जो जो मशीनों को होना या करने वाला, क्योंकि साढ़े न्यू मशीन अभी रिपेयर करती हैं, थ्रैश थ्रूशर बदलते थी, होर तो कुछ आने वाला है नहीं, तो वो मशीन रेडी करके खड़ाइया है। तो अज वो आना एजेंसी वाले ने फोन आया उन्होंने हुणी हुणी, तो लुधियाने पहुँच गया मैं, तो अज देखते हैं दोनों कंबाइना पहला चैक करनिया, तो फिर उस तो बाद चला के देखना इनू हलों पर भी की परफॉर्मेंस आई है, हमने इन देखते हैं चला के आप 90-10 ना। तो अज बंदे लगे स्प्रे कर, स्प्रे करने तो बाद हुण आउणगे, फिर डी ए पी रो ला के अंदर रख दिए, पहला भी रख्या हो ला के, ये कल लिया सीगा इनू भी अंदर रखिए, स्प्रे का काम चलता वा, 5-7 किले रही सी स्प्रे, तो वह करके उन्होंने आ जाना, तो फिर ये कर दिया जानू आप। फिर हूँ रोटी का टाइम हो गया, रोटी खाइए, रोटी खा के फिर आप फार्म से आने तो कंबाइना का देखते हैं की करते हैं। देख लो जाने के 7 बजे दिनों हॉलैंड वाले भीर का फोन आ गया, तो भी वीरे मैं आना तुम ड्राइवर बुला लो, इन्नी छेती देख लो इन्हों की सर्विस आ कि इन्नी छेती आ जाए टाइम, तो आके आपका वीरा काम कर लग्या हो मशीन पर जी चैकिंग करनी सारी लगे हुए कर लो जी। ये रिले खराब सच वाली, वो स्टार्टिंग वाली वो पाती नवी सही हो गई, मशीन की कि जिन्ना चर क्लच नहीं दबते स्टार्ट नहीं होनी, चाहे न्यूट्रल आ चाहे गेयर देगी काम भी रे देगी आ काम रिले जी लेके आए हैं। वो दूजे फोरमैन उन्हें आए नहीं, बर्क निकल गया ये बेल्ट चो हाँ खोल के बॉश देख लीए, क्योंकि चल बहुत गई है जदी सीजन है, सारे मक्की चली है, सारे कणक के झोने हजे तक आप कुछ खोलिया नहीं अज तक हजे मशीन का, हाँ पर हूं मैं कहना भी सीजन च खराब हो रोटी चाह पी ली तुसी उधर खड़ानी है, उधर खड़ा ला मशीन हवा उधर थोड़ा गर्मी घट है रैंपी उधर ले चलो वो इतने आ ना इतने अजे हवा नहीं ना पास होंगी ता करके वो बड़े शेड च हवा पास हो जाती। थोड़ी थोड़ी मोड़ थोड़ा थोड़ा सीधा
ਆ ਜਾਣ ਓਕੇ ਉਹ ਮਗਰ ਕਰਦੇ कर दो सिद्धि ले आओ मेरे मेरे वाल चल आ थोड़ा मोड़ी इधर नु रख थोड़ा मोड़ चल थोड़ा थोड़ा चलो ये नहीं भी आ शेड च खड़ा लेने क्योंकि इतने हवा लगती है सौखा चल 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 बेल्ट
ਤੇ ਇਹ ਕਹਿੰਦੇ ਇੱਕ ਗੇੜਾ ਇੱਥੋਂ ਤੇ ਇੱਥੇ ਨਹੀਂ ਜਾਣੀ, ਫੇਰ ਤੋੜ ਦੇਣੀ। ਹਾਂ, ਗੜਾਕਾ ਹੀ ਪੈਂਦਾ ਕਹਿੰਦੇ, ਚਾਹੇ ਜਿੰਨੀਆਂ ਮਰਜ਼ੀ ਬਦਲੀ ਚੱਲੋ, ਜਦੋਂ ਬੁਸ਼ ਖਰਾਬ ਆ ਬੁਸ਼ ਪਾਉਣਾ ਹੀ ਪੈਣਾ। ਹਾਂ, ਮਸ਼ੀਨ ਧੜਕਦੀ ਵੀ ਤਾਂ ਹੀ ਸੀਗੀ। ਮੈਂ ਕਹਿੰਦਾ ਬੈਲਟ ਬੁਸ਼ ਪਾਏ ਤੇ ਹਜੇ ਤੇ ਉਹੀ ਬੈਲਟ ਕਿੰਨਾ ਟਾਈਮ ਚੱਲ ਜਾਣੀ ਆ, ਜਿਉਂ ਜੇ ਚਲਾਉਣੀ ਵੀ ਹੋਵੇ। ਨਹੀਂ, ਉਹਨੂੰ ਲਾ ਕੇ ਰੱਖ ਲਓ ਉਹਨੂੰ, ਚੱਲ ਜੇ ਸਪੇਅਰ ਕਿਤੇ ਲੋੜ ਪੈਂਦੀ ਆ ਚੱਲ ਜੂ ਕੰਮ। ਨਾਲੇ ਆਉਂ ਨਾ ਉਹਨੂੰ ਦਿਖਾ ਦਾਂਗੇ ਬਾਈ, ਆਪਣੇ ਭਾਣਜੇ ਨੂੰ ਲਿਜਾ ਕੇ। ਇਹਦੀਆਂ ਸਾਰੀਆਂ ਬੈਲਟਾਂ ਹੀ ਐਵੇਂ ਬਾਹਰਲੀਆਂ ਨੇ, ਇਹ 'ਤੇ ਜਿਵੇਂ ਮੇਡ ਇਨ ਪੋਲੈਂਡ ਲਿਖਿਆ। ਹਾਂ, ਸਾਰੀਆਂ ਬੈਲਟਾਂ ਪ੍ਰਾਈਜ਼ ਤਾਂ ਹੀ ਜ਼ਿਆਦਾ ਹੈਗੇ ਆ, ਪਰ ਚੱਲਦੀਆਂ ਵੀ ਤਾਂ ਬਹੁਤ ਆ ਨਾ। ਇਹਦਾ ਨਾ ਜਿਹੜਾ ਉਹ ਹਵਾ ਵਾਲਾ ਵਾ ਉਹਨੂੰ ਸਹੀ ਤਰੀਕੇ ਨਾਲ ਕਰ ਲਿਓ, ਇਹਦਾ SMS ਹਵਾ ਨਾਲ ਚੱਲਣਾ ਨਾ। ਅੱਛਾ ਜੀ, ਜਿਹੜਾ SMS ਉਹ ਆ ਨਾ, ਉਹ ਹਵਾ ਪੈਪ ਪੂਪ ਤੋਂ ਜਮ੍ਹਾਂ ਲੀਕ ਨਾ ਕਰੇ ਕਿਤੇ, ਉਸ ਚੀਜ਼ ਦਾ ਪੂਰਾ ਧਿਆਨ ਰੱਖਿਆ। ਬ੍ਰੇਕਾਂ ਖੋਲਦੇ ਹੋ ਬਾਈ? ਬ੍ਰੇਕਾਂ ਦਾ ਕੀ ਦੇਖਣਾ ਪੈਣਾ, ਲੈਦਰ ਆਇਆ ਨੀ ਵੀਰੇ ਫੋਨ? ਬ੍ਰੇਕ ਲੱਗ ਕੇ ਚੱਲ ਗਈ। ਜਦੋਂ ਬੈਕ ਕਰੀਦਾ ਕਲੱਚ ਨੀ ਦੱਬੀਦਾ ਬਿਹਾਰੀ, ਕਲੱਚ ਦੱਬ ਲਿਆ ਸੀ। ਇਹ ਟਰੈਕਟਰ ਦਾ ਵੀ ਆਪਾਂ ਇੰਜਣ ਰੰਗ ਕਰਾਉਣਾ ਵਾ, ਜਿਵੇਂ ਉਹ PV7 ਵਾਲੇ ਨੇ ਇੱਕ ਦਾ ਕਰਿਆ ਸੀ ਨਾ, ਇਕੱਲਾ ਇੰਜਣ ਉਹ ਹੁਣ ਦਿੰਦੇ ਹਾਂ ਇਹਦਾ। ਇੱਕ ਇੰਜਣ ਰੰਗ ਕਰਾਉਣਾ, ਇੱਕ ਇਹਦੇ ਹੁੱਕ ਆਪਾਂ ਉੱਪਰ ਥੱਲੇ ਵਾਲੀ ਲਾਈ ਸੀਗੀ, ਰਿਓ ਲਾਉਣ ਲੱਗਿਆ ਬੰਦੇ ਆ ਗਏ ਸਪਰੇਅ ਕਰਕੇ, ਅਤੇ ਉੱਧਰ ਕੰਬਾਈਨ ਨੂੰ ਲੱਗੇ ਹੋਏ ਆ। ਕੰਬਾਈਨ ਦਾ ਬੁਸ਼ ਜਿਹਾ ਖਰਾਬ ਨਿਕਲਿਆ ਪੁਲੀ ਦਾ, ਉਹ ਦੇਖਦੇ ਆ ਵੀ ਜੇ ਉੱਥੇ ਵੀ ਕਿਹੜੇ ਸਟੋਰ 'ਚ ਪਿਆ, ਜਿੱਥੇ ਹੋਇਆ ਉੱਥੋਂ ਫੜ ਕੇ ਲਿਆਉਂਦੇ ਹਾਂ ਜਾ ਕੇ। ਹੁਣ ਚੱਲਦੇ ਹਾਂ ਆਪਾਂ ਹੋਲੈਂਡ ਦੀ ਏਜੰਸੀ ਜਾਣਾ, ਉੱਥੋਂ ਬੁਸ਼ ਲੈ ਕੇ ਆਉਣਾ ਪੁਲੀ ਦਾ ਜਿਹੜਾ ਕੰਬਾਈਨ ਦਾ ਘਸਿਆ ਹੋਇਆ। ਅਤੇ ਆਪਣਾ ਯਾਰ ਫੋਨ ਟੁੱਟ ਗਿਆ, ਹਾਂ ਕਵਰ ਪਾਇਆ ਸਾਰਾ ਮਗਰੋਂ, ਅਤੇ ਆਪਣਾ ਫੋਨ ਬੁੱਕ ਕਰਾਇਆ ਹੈ, ਕੱਲ੍ਹ ਨੂੰ ਮਿਲ ਜਾਣਾ ਆਪਾਂ ਨੂੰ 22 ਤਰੀਕ ਨੂੰ। ਆਹ ਬੰਦਾ ਬੜਾ ਵਧੀਆ ਉਹ ਦੱਸਦਾ ਹੁੰਦਾ, ਨਵੀਲ ਨਾ ਹੋ ਇਹਦਾ, ਇਹ ਆਈਫੋਨ ਦਾ ਹੀ ਦੱਸਦਾ, ਕੋਈ ਇਹਨੂੰ ਇਹ ਪੈਸੇ ਲੈ ਕੇ ਨਹੀਂ ਕਰਦਾ, ਬੜਾ ਵਧੀਆ ਦੱਸਦਾ ਹੁੰਦਾ ਯਾਰ। ਬਲੈਕ ਕਲਰ ਹੀ ਕਰਵਾਇਆ ਹੋਇਆ ਬੁੱਕ ਆਪਣਾ, ਅਤੇ ਕੱਲ੍ਹ ਨੂੰ ਮਿਲ ਜਾਣਾ, ਅਤੇ ਫਿਰ ਬੁਕਿੰਗ ਆਪਾਂ ਪਹਿਲਾਂ ਹੀ ਕਰਵਾਤੀ ਸੀ, ਕਿਉਂਕਿ ਆਪਾਂ ਦੋ ਇੱਕ ਫੋਨ ਸੀਗਾ ਆਪਣੇ ਕੋਲ 14 Pro Max, ਉਹ ਵੇਚਤਾ ਸੀਗਾ ਮਹੀਨਾ ਪਹਿਲਾਂ, ਅਤੇ ਉਹ ਫੋਨ ਵੇਚ ਕੇ ਆਪਾਂ ਉੱਥੇ ਹੀ ਪੈਸੇ ਜਾਂ ਉਵੇਂ ਹੀ ਛੱਡਿਆ ਸੀ ਉਹਨਾਂ ਕੋਲ, ਅਤੇ ਉਹ ਆਪਾਂ ਉਦੋਂ ਬਾਹਲਾ ਮਹਿੰਗਾ ਨਹੀਂ ਸੀ ਲਿਆ, ਕਿਉਂਕਿ ਮੈਂ ਨਾ ਲੈਂਦਾ ਹੁੰਦਾ ਜਿਹੜਾ ਵੀ ਫੋਨ ਲੈਂਦਾ ਮੈਂ ਇੰਡੀਅਨ ਫੀਸ ਨਹੀਂ ਲੈਂਦਾ ਹੁੰਦਾ, ਬਾਹਰਲਾ ਫੀਸ ਲੈ ਲਈਦਾ, ਉਹ 25 ਤੋਂ 30 ਹਜ਼ਾਰ ਰੁਪਏ ਸਸਤਾ ਮਿਲ ਜਾਂਦਾ ਆਪਾਂ ਨੂੰ, ਜਿਹੜਾ ਯਾਨੀ ਕਿ ਆਪਣਾ ਬਾਹਰਲਾ ਫੀਸ ਹੁੰਦਾ ਨਾ ਉਹ ਆਪਾਂ ਨੂੰ ਸਸਤਾ ਮਿਲ ਜਾਂਦਾ, ਅਤੇ ਉਹ ਲੈ ਲੈਂਦਾ ਨਾ ਵਿਦਆਊਟ ਬਿੱਲ, ਅਤੇ ਉਹੀ ਲਿਆ ਹੋਇਆ ਸੀ ਅੱਗੇ ਮੇਰਾ, ਅਤੇ ਉਹ ਆਪਾਂ ਦੇ ਆਏ ਸੀ ਵਿੱਚ ਰੁਪਈਏ ਉਹਦੇ ਘਟੇ ਨਹੀਂ ਸੀ, ਅਤੇ ਉਹ ਦਿੱਤਾ, ਅਤੇ ਹੁਣ ਆਪਾਂ ਆਪ ਉਹ ਵੀ ਦੇ ਤਾ ਇੱਕ ਫੋਨ, ਇੱਕ ਆ ਜੀ 'ਤੇ ਵੀਡੀਓ ਬਣਦੀ ਹੈ 13 Pro Max ਆ, ਇਹ ਵੀ ਆਪਾਂ ਦੇ ਦੇਣਾ, ਕਿਉਂਕਿ ਇਹ ਮਗਰੋਂ ਟੁੱਟ ਗਿਆ ਸਿੱਖਿਆ ਸੀਗਾ, ਅਤੇ ਕਿਉਂਕਿ ਇਹਦੀ ਬੈਟਰੀ ਵੀ 88 ਆ ਹੁਣ,
ਬੈਟਰੀ ਕਾਫੀ ਘੱਟ ਗਈ ਆ ਹੁਣ ਇਹਦੀ ਤੇ ਤਾਂ ਕਰਕੇ ਹੁਣ ਇਹ ਦੇ ਦੇਣਾ ਤੇ ਉਹ ਵੀ ਹੈਗਾ ਉਹ ਵੀ ਉਹ ਆਪਾਂ ਨਵਾਂ ਲੈ ਲੈਣਾ ਹੁਣ ਫਿਰ ਉਹਦੀ ਆਪਾਂ ਵੀ ਜੱਟ ਸੌਦੇ ਵਾਲੀ ਅਨਬੋਕਸਿੰਗ ਕਰਾਂਗੇ ਕਿਵੇਂ ਹੁੰਦੀ ਅਨਬੋਕਸਿੰਗ ਸਾਰੇ ਯਾਰ ਲੈ ਕੇ ਫੋਨ ਅਨਬੋਕਸਿੰਗਾਂ ਕਰਦੇ ਆਪਾਂ ਵੀ ਕਰਾਂਗੇ ਅਨਬੋਕਸਿੰਗ ਦੀ ਵੀਡੀਓ ਸਪੈਸ਼ਲ ਐਪੀਸੋਡ ਜੀ ਵੀਡੀਓ ਬਣਾ ਕੇ ਪਾਵਾਂਗੇ ਵੀ ਕੀ ਜੱਟਾਂ ਵਾਲੇ ਫੀਚਰ ਦੱਸਾਂਗੇ ਵੀ ਕੀ ਫਰਕ ਆ ਕੀ ਨਹੀਂ ਫਰਕ ਤਾਂ ਕੁਛ ਨਹੀਂ ਹੈਗਾ ਬਾਈ ਬਸ ਉਹਦੀ ਟਾਈਟੇਨੀਅਮ ਬੋਡੀ ਆ ਉਹਦੀ ਅਤੇ ਕਲਰ ਸੋਹਣੇ ਆ ਬਲੈਕ ਕਲਰ ਹੀ ਮੈਂ ਲੈਂਦਾ ਉਹਨਾਂ ਬਲੈਕ ਹੀ ਬੁੱਕ ਕਿਹਾ ਹੋਇਆ ਅਤੇ ਹੋਰ ਤਾਂ ਕੁਛ ਨਹੀਂ ਹੈਗਾ ਉਹਦੇ ਵਿੱਚ ਅਤੇ ਇੱਕ ਉਹਦਾ ਸਾਈਡਾਂ ਗੋਲ ਆ ਅਤੇ ਇੱਕ ਉਹਦਾ ਬਟਨ ਆ ਜਿਹੜਾ ਉਹਦੇ ਵਾਲਾ ਮਿਊਟ ਵਾਲਾ ਉਹ ਪ੍ਰੈਸ ਬਟਨ ਆ ਗਿਆ ਅੱਗੇ ਅਤੇ ਹੋਰ ਕੈਮਰਾ ਵਧੀਆ ਕਰਿਆ ਥੋੜ੍ਹਾ ਜਿਹਾ ਹੋਰ ਅਤੇ ਬੈਟਰੀ ਵੱਡੀ ਕਰਤੀ ਭਾਰ ਹਲਕਾ ਹੋ ਗਿਆ 19 ਗ੍ਰਾਮ ਮੇਰੇ ਖਿਆਲ 'ਚ ਸ਼ਾਇਦ ਹਲਕਾ ਵਾ ਸ਼ਾਇਦ ਹਾਂ ਅਤੇ ਹੋਰ ਨਹੀਂ ਕੁਛ ਕਰਿਆ ਬਸ ਇੱਕ ਮੈਟ ਫਿਨਿਸ਼ਿੰਗ ਆ ਕਿ ਉਹਦੇ ਉਂਗਲਾਂ ਦੇ ਨਿਸ਼ਾਨ ਨਿਸ਼ੂਨ ਨਹੀਂ ਪੈਂਦੇ ਹੈਗੇ ਫਿੰਗਰ ਪ੍ਰਿੰਟਸ ਨਹੀਂ ਆਉਂਦੇ ਇੰਨਾ ਅਤੇ ਹੁਣ ਚੱਲਦੇ ਹਾਂ ਆਪਾਂ ਰਾਹ 'ਚ ਜੇ ਕੋਈ ਬਣਾਉਣਾ ਹੋਇਆ ਬਣਾਵਾਂਗੇ ਨਹੀਂ ਏਜੰਸੀ 'ਚ ਪਹੁੰਚ ਕੇ ਬਣਾਉਂਦੇ ਹਾਂ ਹੁਣ ਐਵੇਂ ਗੱਡੀ ਚਲਾਉਂਦੇ ਫਿਰ ਨਾ ਮੇਨ ਹਾਈਵੇ 'ਤੇ ਜਾਣਾ ਉਹ ਤਾਂ ਨਹੀਂ ਠੀਕ ਰਹਿੰਦਾ ਅੱਜ ਆਪਾਂ ਜੀਰੋ ਕਰਨ ਲੱਗੇ ਇਹਦਾ ਮੀਟਰ ਐਵਰੇਜ ਵਾਲਾ ਤੁਹਾਨੂੰ ਐਵਰੇਜ ਦਿਖਾਵਾਂਗੇ ਵੀ ਕਿੰਨੀ ਦਿੰਦੀ ਆ ਜੀਰੋ ਕਰਤਾ ਹੁਣ ਅਤੇ ਮੇਰੀ ਚਲਾਈ 'ਤੇ ਐਵਰੇਜ ਦੇਖਿਓ ਕਿਉਂਕਿ ਆਪਾਂ ਵਾਲੀ ਨਹੀਂ ਭਜਾਉਂਦੇ ਹੁਣ ਤੁਹਾਨੂੰ ਦਿਖਾਓ ਵੀ ਮੀਟਰ 'ਚ ਕਿੰਨੀ ਸ਼ੋਅ ਹੁੰਦੀ ਆ ਜਿੱਥੇ ਪਹੁੰਚ ਕੇ ਦਿਖਾਓ ਉੱਥੇ ਏਜੰਸੀ 'ਚ ਪ੍ਰੋ ਮੈਕਸ ਨੈਚੁਰਲ ਟਾਈਟੇਨੀਅਮ ਕਲਰ ਮੇ ਔਰ ਜ਼ਿਆਦਾ ਚਲੋ 16.9 ਦੀ ਐਵਰੇਜ ਦੇ ਰਹੀ ਆ ਇੰਨੀ ਐਵਰੇਜ ਦਿੰਦੀ ਆ ਮੇਰੀ ਜਿਹੜਾ ਦੇਖੋਗੇ ਮੈਂ 80-85 ਬਸ ਇਸ ਤੋਂ ਉੱਪਰ ਜਾਂਦੇ ਹੀ 90 ਵੱਧ ਤੋਂ ਵੱਧ 100 ਤੋਂ ਥੱਲੇ ਹੀ ਰਹਿੰਦਾ ਚਾਹੇ ਲੌਂਗ ਰੂਟ ਆ ਚਾਹੇ ਜਿਵੇਂ ਮਰਜ਼ੀ ਬਹੁਤ ਵਧੀਆ ਐਵਰੇਜ ਦਿੰਦੀ ਹੈ ਇੰਨੀ ਮੇਰੀ ਗੱਡੀ ਲੋਕਲ ਵੀ ਇਹ 14 ਦੀ ਐਵਰੇਜ ਦੇਈ ਜਾਂਦੀ ਰਹਿੰਦੀ ਹੈ ਜਿਵੇਂ ਲੁਧਿਆਣੇ ਫਿਰ ਤਾਂ 13 ਤੋਂ ਉੱਪਰ ਹੀ ਰਹਿੰਦੀ ਹੈ 14 ਮੀਟਰ 'ਚ ਯਾਨੀ ਕਿ 14 ਆਉਂਦਾ ਰਹਿੰਦਾ ਜਿਵੇਂ ਹੁਣ ਆਹ ਬਸ 16-17 ਦੀ ਐਵਰੇਜ ਦੇ ਰਹੀ ਹੈ 17 ਦੇ ਵਿੱਚੋਂ ਚਲੋ 14-15 ਦੀ ਤਾਂ ਦਿੰਦੀ ਉਹ ਇੰਨਾ ਤਾਂ ਨਹੀਂ ਗਲਤ ਹੁੰਦਾ ਕਿ ਆਪਾਂ ਏਜੰਸੀ ਪਹੁੰਚ ਗਏ ਸਮਾਨ ਲੈਣ ਨੂੰ ਬਹੁਤ ਇਹਨਾਂ ਦਾ ਕੰਮ ਆ ਵੀ ਆਹ ਏਜੰਸੀ ਵਾਲਿਆਂ ਦਾ ਬਿੱਲਰ ਹੋਰ ਲਟਰਮ ਬਟਰਮ ਬਹੁਤ ਕੁਛ ਆਪਾਂ ਗੱਡੀ ਉਰੀ ਪਾਰਕ ਲਾ ਦਿੰਦੇ ਹਾਂ ਲਓ ਜੀ ਲੈ ਲਿਆ ਸਮਾਨ ਆਪਾਂ ਸਮਾਂ ਤੇ ਇੱਕ ਆਪਣੀ ਲਾਈਟ ਟੁੱਟੀ ਸੀਗੀ ਉਹ ਵੀ ਮਿਲ ਗਈ ਕੈਬਨ ਵਾਲੀ ਨਾ ਉੱਪਰੋਂ ਲਾਈਟ ਟੁੱਟ ਗਈ ਸੀ ਉੱਦਣ ਵੱਜਿਆ ਤਾਂ ਨਹੀਂ ਸੀ ਪਰ ਉਹ ਟਿਊਬ ਸ਼ਾਰਟ ਕਰਕੇ ਨਾ ਉਹਨੇ ਅੱਗ ਲਾਤੀ ਸੀ ਉਹ 'ਚ ਲਾਈਟ ਦੇ ਵਿੱਚ ਉਹ ਵੀ ਮਿਲ ਗਈ ਆਪਾਂ ਨੂੰ ਹਾਂਜੀ ਤਾਂ ਮੈਂ ਵੈਸੇ ਹੀ ਪੁੱਛ ਲਿਆ ਵੀ ਹੈਗੀ ਉਹ ਕਹਿੰਦੇ ਮੈਨੂੰ ਤਾਂ ਐਵੇਂ ਸੀਗਾ ਵੀ ਸ਼ਾਇਦ ਹੋਣੀ ਨਹੀਂ ਹੁਣ ਆਪਾਂ ਜਾਣਾ ਹੈਗਾ ਵਾ ਡਿਊ ਸਫਾਰ ਦੇਖਣ ਡਿਊ ਸਫਾਰ ਲੈਣਾ ਭੋਲੂ ਵੀਰੇ ਨੇ ਉਹਨੇ ਦੇਖਣਾ ਵਾ ਅਜੇ ਲੈਣ ਦਾ ਤਾਂ ਕੁਛ ਪਤਾ ਨਹੀਂ ਅਤੇ ਡਿਊ ਸਫਾਰ ਉਹਨੇ ਦੇਖਣਾ ਭੋਲੂ ਵੀਰੇ ਨੇ ਅਤੇ ਲਿਮਕਨ ਪਲਾਓ ਦਾ ਰੇਟ ਪਤਾ ਕਰ ਲਈਏ ਵੀ ਕੀ ਰੇਟ ਦਿੰਦੇ ਆ ਇੱਥੇ ਕਿੰਨਾ ਡਿਫਰੈਂਟ ਰੇਟ ਪਤਾ ਕਰਦੇ ਹਾਂ ਲਿਮਕਨ ਪਲਾਓ ਦਾ ਇੱਥੇ ਆਪਾਂ ਚਾਰ ਲੱਖ 15,000 ਰੁਪਏ ਡਿਮਾਂਡ ਕਰਦੇ ਹਾਂ
4,15,000 रुपए डिमांड कर रहे हैं ते एदू दा घट मिल जांदा हुण आपां देखणा एक जॉन डियर खड़ा इत्थे 56,10 बड़ा सोहना लग्गिया ट्रैक्टर मैनूं पता बकाऊ तां नहीं होना पर ओह खड़ा वा देखदे आं निगाह मार के पुछदे आं वी जे कोई होर होवे निगाह चावे तां दस्सिओ जरूर है ना ते सोहना लगदा फेवरेट ट्रैक्टर आ मेरा 56,10 मिलदा ही नहीं कदों चज हाल दा बहुत टाइम तो जो 50-75 लैना सी उदों भी पहला मैं 56,10 ही लभदा रहा नहीं मिलिया कितों एक मिलिया सी ओह रंग बहुत आदि इत्थे खड़ा सन ओह खड़ा नहीं जी कहिंदे सर्विस ते आया है ट्रैक्टर पर अपना फेवरेट है ट्रैक्टर 56,10 ना बहुत वधिया लगता यार 56,10 कम लिया इहदा डीजल खर्चा भी बहुत घट चलता भी बहुत वधिया ये कईआं दे टायर 16 च भी आए कई 18 च भी आए हुए पता करिया कहिंदे मेरा मन सीगा कि आपां जदों भी हुण ट्रैक्टर लैणा ड्यूज फार लैणा है ना कि सोहना लगता ट्रैक्टर फंक्शन फुंक्शन बहुत आ उस है ना पर अपनी हजे जेब इजाजत नहीं दिंदी ट्रैक्टर लैण नूं ते तां करके आपां लिया नहीं है ना ते उहदे चक्कर च आपां रुक गए वी ट्रैक्टर रहिण दिंदे हजे लैण 36 वी खड़ा ट्रैक्टर ਮੈਨੂੰ ਲੱਗਦਾ ਰੰਗ ਹੋਇਆ ਹੈ ਕਾਫੀ ਵੱਡੇ ਮਹਿੰਦਰਾ ਦੇ ਡੀਲਰ ਆ ਇਹ ਇੱਥੇ ਮਸ਼ੀਨਾਂ ਨੇ ਸਾਰੀਆਂ ਅਤੇ ਆਪਣੀ ਹਜੇ ਜੇਬ ਦਿੰਦੀ ਨਹੀਂ ਇਜਾਜ਼ਤ ਵੀ ਟ੍ਰੈਕਟਰ ਲੈਣ ਦੀ ਅਤੇ ਭੋਲੂ ਵੀਰੇ ਨੂੰ ਮਨਾਇਆ ਕਿ ਵੀਰੇ ਤੂੰ ਲੈ ਡਿਊਸ ਫਾਰ ਕਿਉਂਕਿ ਉਹਨੇ ਵੀਰੇ ਨੇ ਲੈਣਾ ਸੀਗਾ ਲੱਭਦਾ ਸੀ ਉਹ ਟ੍ਰੈਕਟਰ ਉਹਨੇ 56,10 ਲੈ ਕੇ ਦੇਣਾ ਜਾਂ ਕੋਈ ਵੀ ਲੈ ਕੇ ਦੇਣਾ ਸੀਗਾ ਟ੍ਰੈਕਟਰ ਕਿੰਨੀ ਵਾਰੀ 36-30 ਵੀ ਦੇਖ ਕੇ ਆਇਆ ਸਪੈਸ਼ਲ ਐਡੀਸ਼ਨ ਅਤੇ ਹੋਰ ਵੀ 2-3 ਟ੍ਰੈਕਟਰ ਦੇਖ ਕੇ ਆਏ ਹਾਂ ਅਤੇ ਪਰ ਨਹੀਂ ਅਜੇ ਗੱਲ ਨਹੀਂ ਬਣੀ ਕਿ ਹੁਣ ਉਹਨੂੰ ਵੀਰੇ ਨੂੰ ਮਨਾਇਆ ਕਿ ਵੀਰੇ 56 ਉਹ ਦੇਖਦੇ ਹਾਂ ਡਿਊਜ਼ ਫਾਰ ਅੱਜ ਹੁਣ ਉਹੀ ਡਿਊਜ਼ ਫਾਰ ਹੀ ਦੇਖਣ ਚੱਲੇ ਹਾਂ ਅਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਡਿਊਜ਼ ਫਾਰ ਦਾ ਰਿਵਿਊ ਦਿੰਦੇ ਹਾਂ ਵੀ ਕਿਵੇਂ ਹੈਗਾ ਟ੍ਰੈਕਟਰ ਤਾਂ ਬਹੁਤ ਵਧੀਆ ਵਾ ਬਸ ਇੱਕ ਸਪੇਅਰ ਪਾਰਟ ਨਹੀਂ ਉਹ 'ਚ ਪ੍ਰੋਬਲਮ ਆ ਕਿ ਸਪੇਅਰ ਪਾਰਟ ਦੀ ਪ੍ਰੋਬਲਮ ਆ ਕਿ ਉਹ ਸੋਲਵ ਕਰਨ ਨਾ ਬਸ ਸਾਰਾ ਕੁਝ ਸਹੀ ਹੋ ਜਾਵੇ ਉਹ ਨਹੀਂ ਅਜੇ ਸੋਲਵ ਕਰਦੇ ਕਿ ਕੰਪਨੀ ਆਪ ਖੁਦ ਨਹੀਂ ਧਿਆਨ ਦੇ ਰਹੀ ਵੀ ਜਿਵੇਂ ਮੇਲਿਆਂ 'ਤੇ ਲਾਵੇ ਸਟਾਲਾਂ ਮੇਲਿਆਂ 'ਤੇ ਲੋਕਾਂ ਨੂੰ ਦਿਖਣ ਨੂੰ ਮਿਲੇ ਟ੍ਰੈਕਟਰ ਆਪੇ ਸਾਰਾ ਕੁਝ ਸਹੀ ਹੈ ਅਤੇ ਕਿਉਂਕਿ ਫੰਕਸ਼ਨ ਹੀ ਬਹੁਤ ਜ਼ਿਆਦਾ ਆ ਟ੍ਰੈਕਟਰ ਜੌਨ ਡੀਅਰ ਨੂੰ ਕੱਟਦਾ ਵਾ ਕੁਆਲਿਟੀ ਦੇ ਵਿੱਚ ਉਹ ਟ੍ਰੈਕਟਰ ਜੌਨ ਡੀਅਰ ਨੂੰ ਕੱਟਦਾ ਕੁਆਲਿਟੀ ਦੇ ਵਿੱਚ ਬਟ ਇੱਕ ਇਕੱਲੇ ਸਪੇਅਰ ਪਾਰਟ ਕਰਕੇ ਉਹ ਪਿੱਛੇ ਛੱਡਦਾ ਕਿਉਂਕਿ ਆਪਣੇ ਟ੍ਰੈਕਟਰ ਚੱਲਦੇ ਆ ਜੇ ਹੁਣ ਆਪਾਂ ਨੂੰ ਲੋੜ ਆ ਕਿ ਇੱਕ ਸਮਾਨ ਦੀ ਉਹ ਸਮਾਨ ਨਾ ਕਿੰਨਾ ਟਾਈਮ ਮਿਲੇ ਫਿਰ ਆਪਾਂ ਕੀ ਕਰਾਂਗੇ ਇਹ ਚੱਕਰ ਆਪਾਂ ਹੁਣ ਚੜ੍ਹ ਗਏ ਰੋਡ 'ਤੇ ਨੂੰ ਚੜ੍ਹਨ ਲੱਗੇ ਹਾਂ ਬਸ ਅਤੇ ਵੀਰੇ ਹੁਣੀ ਉੱਧਰੋਂ ਆਉਂਦੇ ਆ ਫਲੋਰ ਰੁਕਣਾ ਫਲੋਰ ਏਜੰਸੀ ਆ ਨਾ ਇਹਨਾਂ ਦੀ ਆਪਣੀ ਡਿਊਜ਼ ਫਾਰ ਦੀ ਉੱਥੇ ਦੇਖਦੇ ਹਾਂ ਜੇ ਕੋਈ ਖੜ੍ਹਾ ਹੋਵੇ ਜਾਂ ਕੁਛ ਵੀ ਆ ਉੱਥੇ ਕਰਦੇ ਹਾਂ ਪਤਾ ਆਪਾਂ ਅਤੇ ਦੇਖਦੇ ਹਾਂ ਉੱਥੇ ਦਿਖਾਉਂਦੇ ਹਾਂ ਤੁਹਾਨੂੰ ਡਿਊਜ਼ ਫਾਰ ਮੈਨੂੰ ਤਾਂ ਬਹੁਤ ਪਸੰਦ ਆ ਟ੍ਰੈਕਟਰ ਆਪਣੀ ਜਦੋਂ ਵੀ ਪੈਸੇ ਆਏ ਕੋਲ ਜੇਬ ਨੇ ਇਜਾਜ਼ਤ ਦਿੱਤੀ ਉਦੋਂ ਫਿਰ ਡਿਊਜ਼ ਫਾਰ ਲਵਾਂਗੇ ਠੀਕ ਨੇ ਇੱਕ ਵੀਰ ਦਾ ਅੱਜ ਮੈਸੇਜ ਆਇਆ ਕਿ ਵੀਰੇ ਟਰਾਲੀਆਂ ਰੰਗ ਕਰਾ ਲਓ ਹੈ ਨਾ ਵੀਰੇ ਟਰਾਲੀਆਂ ਹਜੇ ਤਾਂ ਟਰਾਲੀਆਂ ਨੂੰ ਜਮ੍ਹਾਂ ਕਿਤੇ ਜੰਗਾਲ ਨਹੀਂ ਲੱਗਿਆ ਰੰਗ ਰਾ ਬਹੁਤ ਸੋਹਣਾ ਪਿਆ ਵਾ ਹਜੇ ਕੋਈ ਫਾਇਦਾ ਨਹੀਂ ਰੰਗ ਕਰਾਉਣ ਦਾ ਕਰਾਵਾਂਗੇ ਗਾਹਾਂ ਜਾ ਕੇ ਕਰਾ ਲਾਂਗੇ ਹਜੇ ਪੈਸੇ ਵੀ ਮੁੱਕੇ ਹੋਏ ਆ ਗਾਹਾਂ ਜਾ ਕੇ ਕਰਾਵਾਂਗੇ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਯਾਰ ਇੰਨਾ ਸੋਹਣੇ ਬੱਦਲ ਹੋਏ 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 ਐਂ ਲੱਗਦਾ ਜਿਵੇਂ ਆਹ ਫੀਲਿੰਗ ਆ ਰਹੀ ਆ ਜਿਵੇਂ ਕੈਨੇਡਾ ਦੇ ਮੇਰੇ ਮਿੱਤਰ ਆ ਉਹਨਾਂ ਦੀ ਵੀਡੀਓ ਦੇਖਦਾ ਹੁੰਦਾ ਉਹ ਕੈਨੇਡਾ ਕਨੂਡਾ ਦੇ ਨਾ ਵਿੱਚ ਇੰਨੇ ਸਾਫ਼ ਬੱਦਲ ਦੀਦੇ ਹੁੰਦੇ ਆਹ ਅੱਜ ਤਾਂ ਜਮ੍ਹਾਂ ਹੀ ਉਹੀ ਫੀਲਿੰਗ ਆਉਂਦੀ ਫਲੋਰ ਪਹੁੰਚੇ ਹਾਂ ਅਤੇ ਫਟਕ ਲੱਗਿਆ ਹੋਇਆ ਥੱਲੇ ਦੀ ਲੰਘਣਾ ਸੀ ਅੰਡਰਪਾਸ ਪਰ ਫਟਕ ਲੱਗਿਆ ਹੋਇਆ ਕੀ ਕਰਿਆ ਜਾਵੇ ਗਲਤੀ ਕਰਕੇ ਉੱਥੋਂ ਹੀ ਆ ਜਾਣਾ ਸੀ
ਲੋ ਜੀ ਆ ਗਏ ਡਿਊਸ ਬਾਰ ਵਾਲਿਆਂ ਨੇ ਭੋਲੂ ਵੀਰੇ ਹੁਣੀ ਪਹੁੰਚੇ ਹੋਏ ਆ ਤੇ ਆਪਾਂ ਦੇਖਦੇ ਹੁਣ ਜਾ ਕੇ ਉੱਥੇ ਨਹੀਂ ਹੋਣਾ ਯਾਰ ਵੀਰੇ ਨਹੀਂ ਹੁੰਦਾ ਤੁਹਾਨੂੰ ਗੱਲਾਂ ਹੀ ਆ ਤੁਹਾਡੀਆਂ ਨਹੀਂ ਹੋਣਾ ਨਹੀਂ ਹੁੰਦਾ ਨਹੀਂ ਹੁੰਦਾ ਹਾਂ ਇਹ 80 ਪਾਵਰ ਆ ਜੀ ਦੂਜੇ ਮਿਲੇ ਨਹੀਂ ਮੈਂ ਤਾਂ ਕਹਿੰਦਾ ਯਾਰ ਵੀਰੇ ਕਰ ਲਓ ਚੁੱਪ ਕਰਕੇ ਕਰਾ ਦਿਓ ਵੀਰੇ ਇਹ ਆਟੋ ਕਲੀਨ ਆ ਫਿਰ ਇਹਦਾ ਡੀਜ਼ਲ ਵੀ ਠੰਡਾ ਹੁੰਦਾ ਵਾ ਅਤੇ ਹੋਰ ਵੀ ਇਹਦੇ ਇਕੱਲੇ ਇਕੱਲੇ ਨੂੰ ਆਹ ਪੰਪ ਲੱਗਿਆ ਹੋਇਆ ਸ਼ਟਲ ਗੇਅਰ ਆ ਅਤੇ ਫਿਰ ਉਹ ਕਰੂਜ਼ ਮੂਡ ਵੀ ਆ ਇਹਦੇ ਬ੍ਰੇਕਾਂ ਹੈਗੀਆਂ ਸਾਰੀਆਂ ਦੇਖੋ ਇਹਦੇ ਡੀਜ਼ਲ ਆਹ ਡੀਜ਼ਲ ਠੰਡਾ ਕਰਦਾ ਵੀਰੇ ਇਹਦਾ ਆਹ ਡੀਜ਼ਲ ਠੰਡਾ ਕਰਦਾ ਇਹਦਾ ਆਹ ਆਟੋਮੈਟਿਕ ਹੀ ਆ ਆਪ ਹੀ ਕਲੀਨ ਹੋ ਜਾਣਾ ਕਰਨਾ ਨਹੀਂ ਪੈਂਦਾ ਕਦੇ ਵੀ ਨਹੀਂ ਖੋਲ੍ਹਣਾ ਪੈਣਾ ਹੋਰ ਵੀ ਕਾਫੀ ਤਾਂ ਫੀਚਰ ਤਾਂ ਬਹੁਤ ਹੈ ਇਹ 'ਚ ਪਹਿਲਾਂ ਤਾਂ ਬ੍ਰੇਕਾਂ ਦਾ ਹੀ ਮੁੱਲ ਨਹੀਂ ਬਈ ਉਹ ਰੁਕਦਾ ਸੀਗਾ ਜੀ ਉਹ ਪੂਰਾ ਜਿਹੜਾ ਚਲਾ ਕੇ ਦੇਖਿਆ ਉਹਦੇ ਟਾਇਰ ਵੀ ਉਹ ਇੰਨੇ ਚੌੜੇ ਆ ਰੇਡੀਅਲ ਆ ਨਾ ਬੈਲਟ ਤਾਂ ਉਹ ਆ ਗੱਡੀ ਵਾਲੀ ਦੂਜੇ ਟਰੈਕਟਰ ਦੇ ਮੁਕਾਬਲੇ ਜਿਹੜੀ ਡਰੈਗ ਹੈ ਨਾ ਟਰੈਕਟਰ ਦੀ ਹਾਂਜੀ ਉਹ ਸਭ ਤੋਂ ਨੰਬਰ ਇੱਕ ਆ ਹਾਂ ਇਸ ਚੀਜ਼ ਨੇ ਹਿੱਲਣਾ ਨਹੀਂ ਹੁਣ ਤੁਸੀਂ ਇੱਥੇ ਖੜ੍ਹੇ ਹਾਂ ਜਦੋਂ ਮਰਜ਼ੀ ਇਹ ਨਹੀਂ ਕੋਈ ਬੰਦਾ ਪੈਪ ਚੱਕ ਕੇ ਆ ਗਿਆ ਵੀ ਲੀਕ ਹੋ ਗਈ ਇੱਦਾਂ ਦੇ ਕੋਈ ਟਰੈਕਟਰ ਕੰਪਲੇਂਟ ਆ ਨਹੀਂ ਪਰ ਘੱਟੋ ਘੱਟ ਅਸੀਂ 10-12 ਸਾਲ ਤੋਂ ਟਰੈਕਟਰ ਵੇਚ ਰਹੇ ਹਾਂ ਨਾ ਹਾਂਜੀ ਕੋਈ ਬੰਦਾ ਇਹ ਨਹੀਂ ਕੋਈ ਪਾਈਪ ਲੈ ਕੇ ਆ ਗਿਆ ਜਾਂ ਛੋਟਾ ਮੋਟਾ ਕੋਈ ਲੈ ਕੇ ਆ ਗਿਆ ਇੱਦਾਂ ਨਹੀਂ ਹੈਗਾ ਟਰੈਕਟਰ ਜਿਹੜੇ ਆ ਲੀਕ ਹੋਣ ਵਾਲਾ ਹੈ ਹੀ ਨਹੀਂ ਕੋਈ ਚੱਲਦੇ ਆ ਵੀ ਕੋਈ ਚੀਜ਼ ਲੀਕ ਹਿੱਲਣ ਵਾਲੀ ਪ੍ਰੋਪਰ ਜਗ੍ਹਾ ਤੇ ਲੱਗੀ ਆ ਕਿਸੇ ਤਰ੍ਹਾਂ ਦੀ ਕੋਈ ਖਰਾਬ ਹੋਣੀ ਸਿੱਧਾ ਚਲਾਓ ਬਸ ਬਹੁਤੇ ਬੰਦੇ ਇੱਦਾਂ ਵੀ ਹੈਗੇ ਜਿਹੜੇ ਐਕਸੀਡੈਂਟ ਤੋਂ ਬੰਦਾ ਉਤਰਦਾ ਦੂਜਾ ਚੜ ਜਾਂਦਾ ਆ ਰਾਣਾ ਸ਼ੂਗਰ ਮਿਲ ਦੇ ਉੱਤੇ ਸਾਡੇ ਦੋਸਤ ਹਾਂ ਉਹਦਾਂ ਦੇ ਹੈ ਉਹ 8 ਘੰਟੇ ਬਾਅਦ ਦੂਜਾ ਬੰਦਾ ਚੜ ਜਾਂਦਾ ਆ ਇਦਾਂ ਹੈਗਾ ਟਰੈਕਟਰ ਮਤਲਬ ਪੂਰਾ ਇਹਦੇ ਇੱਕ ਖੇਤ ਤੋਂ ਦੂਜੇ ਖੇਤ ਦੀ ਆਵਾਜ਼ ਨਹੀਂ ਆਉਣੀ ਹਾਂਜੀ ਹਾਂ ਦੂਜੇ ਟਰੈਕਟਰਾਂ ਦੇ ਰੱਖਿਆ ਉਹਨਾਂ ਨੇ ਆਵਾਜ਼ ਤੋਂ ਹੀ ਦੱਸਣਾ ਹੈਗਾ ਕਿ ਸਾਡੇ ਤੋਂ ਲੋਡ ਆ ਰਿਹਾ ਹੈਗਾ ਇਹਨਾਂ ਦੇ ਉੱਪਰ ਜਿਹੜਾ ਬੰਦਾ 50 ਦੇ ਟਰੈਕਟਰ ਚੜੂਗਾ ਉਹ ਸਮਝ ਜਾਊਗਾ 55 ਦੇ ਚੜ ਗਿਆ ਜੇ 75 ਦੇ ਸਾਲੂਗਾ ਕਿ ਉਹ ਜ਼ਿਆਦਾ ਹੋ 90 ਦਾ ਚਲਾ ਰਿਹਾ ਕਈ ਬੰਦੇ ਟਰੈਕਟਰ 90 ਵਾਲੇ ਤਾਂ ਵੀ ਇਹਨੂੰ ਚਲਾ ਕੇ ਦੇਖਦਾ ਇਹ ਠੀਕ ਆ ਆਹ ਚੀਜ਼ ਆ ਇਹ ਕੁਆਲਿਟੀ ਦੇ ਵਿੱਚ ਨੰਬਰ ਜਿਹੜਾ ਹੈਗਾ ਜੋ ਏਜੰਟ ਕੁਆਲਿਟੀ ਜਿੱਦਾਂ ਹੁਣ ਮਤਲਬ ਆਪਣਾ ਬਲੌਕ ਆ ਬਲੌਕ ਦੇ ਵਿੱਚ ਇੱਕ ਤਾਂ ਪਹਿਲੀ ਹੈਗਾ ਦੂਜਾ ਦੇ ਸ਼ਾਫਟ ਹੈਗੇ ਥੱਲੇ ਲਟਕ ਦੀਆਂ ਲੋੜ ਵੀ ਨਾਲ ਫੇਟ ਹੁੰਦਾ ਅਤੇ ਉਹ ਦੂਜੇ ਨੰਬਰ 'ਤੇ ਹੈਗਾ ਜੇ ਨੋਜ਼ਲਾਂ ਲੱਗਿਆ ਨਾ ਸਪਰੇ ਵਾਲੀਆਂ ਆਇਲ ਸਪਰੇ ਮੋਬਲਾਂ ਨੂੰ ਸਪਰੇ ਕਰ ਜਦੋਂ ਪੈਸਟਰ ਉੱਪਰ ਗਿਆ ਥੱਲੇ ਸਪਰੇ ਮਾਰਿਆ ਅੱਛਾ ਟੱਸ ਬਣ ਗਈ ਆਪਾਂ ਜਿਵੇਂ ਦਾ ਭਰਾ ਪਰਪਰ ਪ੍ਰੋਪਰ ਲੁਬਰੀਕੇਸ਼ਨ ਹੋ ਗਈ ਉਹਦੀ ਟੱਸ ਬਣ ਕੇ ਟਰੈਕਟਰ ਦੇ ਆਪਣੇ ਆਪ ਖਿਚਾਈ ਜ਼ਿਆਦਾ ਕਰ ਰਹੇ ਹਾਂ ਕਿਉਂਕਿ ਟਰੈਕਟਰ ਦਾ ਸਵਾਲ ਇਹ ਨਹੀਂ ਪੈਦਾ ਹੁੰਦਾ ਗਰਮ ਹੋਣ ਦਾ ਆਹ ਚੀਜ਼ ਆ ਉਹ ਨੋਜ਼ਲਾਂ ਜਿਹੜੀਆਂ ਵੱਖ ਵੱਖ ਪੈਸਟਰ ਨੂੰ ਮਗਰ ਇਹ ਸਪਰੇ ਕਰਦੇ ਹੈਗੇ ਆਇਲ ਆਹ ਚੀਜ਼ ਆ ਇਸ ਕਰਕੇ ਇਹਦੇ ਵਿੱਚ ਇਹ ਚੀਜ਼ ਹੈਗੀ ਆ ਜਿਹੜੀ ਕੁਆਲਿਟੀ ਇੱਥੋਂ ਹੁਣ ਇਹਨੂੰ ਫਿਲਟਰ ਨੂੰ ਸਾਫ਼ ਕਰਨਾ ਪੈਣਾ ਇੱਧਰੋਂ ਆਹ ਇੱਥੋਂ ਸ਼ੈਡ ਦੀ ਕਰੋ ਦੇਖਿਆ ਟਰੈਕਟਰ ਡਿਊਸ ਬਾਰ ਫੀਚਰ ਬਹੁਤ ਆ ਟਰੈਕਟਰ ਵਧੀਆ ਵੀ ਬਹੁਤ ਆ ਬਟ ਸੌਦਾ ਨਹੀਂ ਹੋ ਪਾਇਆ ਕਿਉਂਕਿ ਉਹ ਕਹਿੰਦੇ ਇੱਕ ਮਹੀਨੇ ਤੱਕ ਮਿਲੂਗਾ ਟਰੈਕਟਰ ਅਤੇ ਇੱਕ ਮਹੀਨੇ ਤੱਕ ਤਾਂ ਸੀਜ਼ਨ ਅੱਧਾ ਲੰਘ ਜਾਣਾ ਅਤੇ ਮਹੀਨਾ ਵੀ ਪੱਕਾ ਨਹੀਂ ਲੈ ਰਹੇ ਟਾਈਮ ਅਤੇ ਉਹਦੇ ਕਰਕੇ ਵੀ ਕਿਉਂਕਿ 3 ਜਾਣੇ ਨੇ ਲੈਣੇ ਸੀਗੇ ਨਾ ਇਕੱਠਿਆਂ ਨੇ ਅਤੇ ਮੈਨੂੰ ਵੀ ਕਹਿ ਰਿਹਾ ਕਿ ਤੂੰ ਵੀ ਲੈ ਨਾਲ ਅਤੇ ਆਪਾਂ ਹਜੇ ਨਹੀਂ ਲੈ ਸਕਦੇ ਉਹਦੇ ਚੱਕਰ ਦੇ ਵਿੱਚ ਆਪਾਂ ਨਹੀਂ ਹਜੇ ਲੈਣਾ ਟਰੈਕਟਰ ਵੀਰੇ ਉਹਨਾਂ ਨੇ ਦਵਾਉਣਾ ਸੀਗਾ ਅਤੇ ਵੀਰੇ ਉਹਨਾਂ ਦਾ ਹਜੇ ਜਾਣੀ ਕਿ ਉਹ ਮਾਲਕ ਨਹੀਂ ਮਨਾ ਕਰਦਾ ਕਹਿੰਦਾ ਮਹੀਨੇ ਤੋਂ ਪਹਿਲਾਂ ਨਹੀਂ ਆਉਣਾ ਵੀ ਇੱਕ ਮਹੀਨੇ ਦਾ ਟਾਈਮ ਤਾਂ ਮੈਂ ਲਊਂਗਾ ਹੀ ਵੀ ਮਹੀਨੇ ਤੋਂ ਲੇਟ ਵੀ ਹੋ ਸਕਦਾ ਮਹੀਨੇ ਤੋਂ ਪਹਿਲਾਂ ਵੀ ਆ ਸਕਦਾ ਅਤੇ ਤਾਂ ਕਰਕੇ ਹੁਣ ਕੈਂਸਲ ਕਰਤਾ ਹੁਣ ਤੁਰ ਪਿਆ ਪਿੰਡੋਂ ਉੱਥੋਂ ਬਲੌਰੋਂ ਹੁਣ ਚੱਲਦੇ ਫਾਰਮ 'ਤੇ ਹੁਣ ਪਾ ਲਈ ਗੱਡੀ ਆਪਾਂ ਜਗਰਾਓ ਨੂੰ ਹੁਣ ਚੱਲੇ ਜਗਰਾਓ ਵੱਲ ਨੂੰ ਉੱਥੇ ਮੁੱਲਾਂ ਪਰ ਗੱਡੀ ਕਢਾ ਦੇਣੀ ਆ ਅਤੇ ਵੀਰੇ ਉਹਨਾਂ ਨਾਲ ਗੱਡੀ 'ਚ ਬੈਠੂੰਗਾ ਅਤੇ ਫਿਰ ਚੱਲਦੇ ਹਾਂ ਜਗਰਾਓ ਜਗਰਾਓ ਜੌਂਡੀਅਰ ਦੇਖ ਕੇ ਆਉਣਾ ਉੱਥੇ ਖੜ੍ਹਾ 54-05 ਜੇ ਉਹਦਾ ਸੌਦਾ ਹੋ ਗਿਆ
ਫਿਰ ਉਹ ਸੌਦਾ ਮਾਰ ਜਾਣਾ ਹਾਂਜੀ ਉਹ ਸੌਦਾ ਕਰਕੇ ਆਉਂਦੇ ਦੇਖ ਕੇ ਅੱਜ ਅੱਜ ਵੀਰੇ ਨੂੰ ਟਰੈਕਟਰ ਦਵਾਉਣਾ ਹੀ ਦਵਾਉਣਾ ਤਾਂ ਕਰਕੇ ਹੈਗਾ ਵੀ ਲੈ ਦਈਏ ਟਰੈਕਟਰ ਰੋਜ਼ ਹੀ ਛੱਡ ਹੋਈ ਜਾਂਦਾ ਵੀ ਹਾਂ ਹੁਣ ਲੈਂਦੇ ਹੁਣ ਲੈਂਦੇ ਹੁਣ ਇਹ ਗੱਲ ਹੋਈ ਜਾਂਦੀ ਹੈ ਅਤੇ ਹੁਣ ਚੱਲਿਆ ਬਸ ਇੱਥੋਂ ਨਹਿਰੋ ਨਹਿਰ ਪਾ ਲਈ ਗੱਡੀ ਅਤੇ ਹੁਣ ਚੱਲਦਾ ਜਗਰਾਉਂ ਨੂੰ ਫਿਰ ਉੱਥੇ ਦਿਖਾ ਰਿਹਾ ਤੁਹਾਨੂੰ ਟਰੈਕਟਰ ਉਹ ਨਾ ਇੱਕ ਉਹਨਾਂ ਦੇ ਕੋਲ ਟਰੈਕਟਰ ਖੜ੍ਹਾ ਵਾ ਉਹਨਾਂ ਨੇ ਭੇਜਣਾ ਸੀਗਾ ਬਾਹਰ ਨੂੰ ਅਤੇ ਉਹ ਬਾਹਰ ਨੂੰ ਭੇਜ ਨਹੀਂ ਹੋਇਆ ਅਤੇ ਉਹ ਬਿਲਡਿੰਗ ਵੀ ਆਪਣੇ ਨਾਂ 'ਤੇ ਹੋਣੀ ਆ ਸਾਰਾ ਕੁਛ ਆਪਣੇ ਨਾਂ 'ਤੇ ਹੀ ਹੋਣਾ ਅਤੇ ਉਹ ਚੱਲਿਆ ਜਾਣੀ ਕਿ 40 ਘੰਟੇ ਪਿਆ ਬਸ ਬਿਲ ਉਹਦੇ ਵੀਰੇ ਦੇ ਨਾਂ 'ਤੇ ਆਉਣਾ ਜੀ ਵਿਕਾਰ ਵੀਰੇ ਦੇ ਅਤੇ ਉਹਦੇ ਨਾਂ 'ਤੇ ਡਿਊ ਦਫਾਰ 'ਚ ਜਾਣੀ ਕਿ ਗੱਲ ਨਹੀਂ ਬਣੀ ਕਿਉਂਕਿ ਉਹ ਟਰੈਕਟਰ ਨਹੀਂ ਦਿੰਦੇ ਨਹੀਂ ਤਾਂ ਗੱਲ ਤਾਂ ਸੌਦਾ ਕਰਦੇ ਨਾ ਇਹ ਟਰੈਕਟਰ ਬਹੁਤ ਵਧੀਆ ਵਾ ਬਹੁਤ ਸੋਹਣਾ ਟਰੈਕਟਰ ਅਤੇ ਸੌਦਾ ਹੋ ਜਾਣਾ ਸੀ ਪਰ ਕੈਂਸਲ ਕਰਤਾ ਵੀ ਨਹੀਂ ਕਰਿਆ ਚਲੋ ਬਾਕੀ ਇਉਂ ਵੀ ਹੁੰਦਾ ਨਾ ਕਿ ਜਿਹੜੀ ਚੀਜ਼ ਕਰਮਾਂ 'ਚ ਆ ਉਹ ਨਹੀਂ ਆਉਣਾ ਆਪਣੇ ਕੋਲ ਜਿਹੜੀ ਚੀਜ਼ ਵੀਰੇ ਦੇ ਕਰਮਾਂ 'ਚ ਲੋਹਾ ਲਿਖਿਆ ਹੋਇਆ ਉਹੀ ਲੋਹੇ ਨੇ ਜਾਣਾ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਉਦੋਂ ਬਿਨਾਂ ਹੋਰ ਕੋਈ ਨਹੀਂ ਆਉਣਾ ਠੀਕ ਨਹੀਂ ਉਹੀ ਲੋਹਾ ਆਉਣਾ ਜਿਹੜਾ ਵੀਰੇ ਦੇ ਕਰਮਾਂ 'ਚ ਲਿਖਿਆ ਜਿਹਨੇ ਜਿਹਦੇ ਜਿਹੜੇ ਲੋਹੇ 'ਤੇ ਵੀਰੇ ਨੇ ਰੁਪਈਏ ਲਾਉਣੇ ਆ ਪੱਕਾ ਉਹੀ ਲੋਹਾ ਆਉਣਾ ਹੁਣ ਪਿੱਤਰ ਨੂੰ ਬੁਲਾਇਆ ਆਪਾਂ ਗੱਡੀ ਕਢਾ ਦੇਣੀ ਆ ਉੱਥੇ ਮੁੱਲਾਂਪੁਰ ਹੋਲੈਂਡ ਏਜੰਸੀ ਵਾਲਿਆਂ ਦੇ ਟਰੈਕਟਰ ਵਾਲਿਆਂ ਦੇ ਅਤੇ ਫਿਰ ਆਪਾਂ ਉੱਥੋਂ ਵੀਰੇ ਵਾਲੀ ਗੱਡੀ ਚੁੱਕ ਕੇ ਚਲੇ ਜਾਂਦੇ ਹੁਣ ਮਿਲਾਂਗੇ ਜੋੜੀ ਏਜੰਸੀ 'ਚ ਨੇੜੇ ਤੁਸੀਂ ਵੀ ਯਾਰ ਦੇਖੋ ਤੁਸੀਂ ਵੀ ਤਾਂ ਘਟਾ ਕੇ ਹੀ ਕੱਟਿਆ ਹੋਣਾ ਹਾਂ ਤੁਸੀਂ ਕਿੰਨਾ ਘਟਾ ਕੇ ਕੱਟਿਆ ਉਹਨਾਂ ਨੇ ਤੈਨੂੰ ਤਾਂ ਪਤਾ ਹੋਊ ਤੈਨੂੰ ਤਾਂ ਪਤਾ ਨਹੀਂ ਤੈਨੂੰ ਤਾਂ ਪਤਾ ਵਾ ਵੀ ਕਿੰਨੇ ਦਾ ਕੱਟਿਆ ਹੋਇਆ ਤੈਨੂੰ ਉਹ ਪਤਾ ਦੇਣ ਵਾਲੀ ਗੱਲ ਹੀ ਕਰੀ ਉੱਥੇ ਵੀ ਅੱਜ ਤਾਂ ਪਤਾ ਨਹੀਂ ਕੀ ਗੱਲ ਹੋਈ ਹੋਈ ਆ ਕਿਸੇ ਪਾਸੇ ਵੀ ਸੌਦਾ ਨਹੀਂ ਬਣਦਾ ਉੱਥੇ ਵੀ ਨਹੀਂ ਹੋਇਆ ਉਹ ਵੀ ਰਹਿ ਗਿਆ ਵਿੱਚ ਹੀ ਅਤੇ ਹੁਣ ਮੁੜ ਕੇ ਮੁੱਲਾਂਪੁਰ ਆ ਗਿਆ ਮੁੱਲਾਂਪੁਰ ਹੁਣ ਲੱਗੇ ਹੋਏ ਆ ਮੁੱਲਾਂਪੁਰ ਜਵਾਕਾਂ ਲਈ ਖਾਣ ਪੀਣ ਲਈ ਲੈਣ ਲੱਗਿਆ ਹੋਇਆ ਸੀ ਕੁਛ ਘਰਦਿਆਂ ਲਈ ਵੀ ਸਾਰਿਆਂ ਲਈ ਉੱਥੇ ਮੁੱਲਾਂਪੁਰ ਅੰਮ੍ਰਿਤਕਾਂ ਅਮਰ ਵਾਲੇ ਆ ਇਹਨਾਂ ਦੇ ਗੋਲਗੱਪੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਵਧੀਆ ਆਉਂਦੇ ਆ ਆਪਾਂ ਤਾਂ ਗੋਲਗੱਪੇ ਹੀ ਖਾਂਦੇ ਹਾਂ ਘਰਦਿਆਂ ਲਈ ਲੈ ਲਿਆ ਜੋ ਕੁਛ ਲੈਣਾ ਸੀ ਖਾਣ ਨਾਲ ਸਮਾਨ ਬਾਕੀ ਹੁਣ ਮਿਲਾਂਗੇ ਅਗਲੇ ਬਲੌਗ 'ਚ ਅੱਜ ਫਿਰ ਟਰੈਕਟਰ ਚਲਾ ਕੇ ਦੇਖਣਾ ਸੀ ਫਿਰ ਰਹਿ ਗਿਆ 90-10 ਫਿਰ ਨਹੀਂ ਚਲਾਉਣਾ ਹੋਇਆ ਅਤੇ ਹੁਣ ਦੇਖਦੇ ਹਾਂ ਕੱਲ੍ਹ ਨੂੰ ਚਲਾਵਾਂਗੇ ਅੱਜ ਕੰਬਾਈਨਾਂ ਦੇ ਕੰਮ 'ਚ ਹੀ ਬਿਜ਼ੀ ਰਹਿ ਗਏ ਕੰਬਾਈਨ ਵਾਲਾ ਕੰਮ ਵੀ ਕਰ ਗਿਆ ਉਹ ਮੈਂ ਸਮਾਨ ਫੜਾਤਾ ਸੀਗਾ ਪਿੱਤਰ ਨੂੰ ਲੈ ਗਿਆ ਸੀ ਉਰੇ ਮੁੱਲਾਂਪੁਰੋਂ ਆ ਕੇ ਉਹ ਫਿੱਟ ਕਰ ਗਿਆ ਹੋਣਾ ਸਾਰਾ ਕੁਛ ਬਾਕੀ ਹੁਣ ਇੱਕ ਵਾਰ ਦੇਖਦੇ ਹਾਂ ਫਿਰ SMS ਲਵਾਉਣੀ ਵੀ ਛੱਡ ਕੇ ਆਉਣੀ ਪੈਣੀ ਆ ਅਤੇ ਹੁਣ ਸਵੇਰੇ ਮਿਲਾਂਗੇ